ਜਿਨ੍ਹਾਂ ਵੀਰਾਂ ਭਰਾਵਾਂ ਦੀ ਖਾਂਸੀ ਨਹੀਂ ਹਟਦੀ, ਚਾਹੇ ਉਹ ਸੁੱਕੀ ਖਾਂਸੀ ਹੈ ਚਾਹੇ ਉਹ ਰੇਸ਼ੇ ਵਾਲੀ ਖਾਂਸੀ ਹੈ, ਉਹਨਾਂ ਵੀਰ ਭਰਾਵਾਂ ਵਾਸਤੇ ਇੱਕ ਨੁਕਤਾ, ਇਹਨੂੰ ਕਹਿੰਦੇ ਆ ਜੀ ਪੁੱਠ ਕੰਡਾ। ਇਹਨੂੰ ਵੱਢ ਕੇ ਸਾੜ ਕੇ ਤੇ ਇਹਨੂੰ ਰਗੜ ਕੇ ਬਰੀਕ ਕਰਕੇ ਇਹਦੇ ਵਿੱਚ ਮਗਾਂ, ਕਾਲੀ ਮਿਰਚ ਤੇ ਸ਼ਹਿਦ ਪਾ ਕੇ ਮਿਲਾ ਕੇ 3 ਟਾਈਮ ਦਿਨ ਵਿੱਚ ਛਕੋ ਤੇ ਗਰਮ ਪਾਣੀ ਪੀਓ। ਤੁਹਾਡੀ ਖੰਘ ਕਿਸੇ ਵੀ ਪ੍ਰਕਾਰ ਦੀ ਹੈ, ਤੁਹਾਨੂੰ ਕੋਈ ਮੈਡੀਸਨ ਦੂਜੀਆਂ ਦਵਾਈਆਂ ਲੈਣ ਦੀ ਲੋੜ ਨਹੀਂ। ਆਪਣੀ ਖੰਘ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ।